ਫਸ ਗਿਆ 60। ਦੇਖਦੇ ਆ ਕੀ ਆ ਗਿੱਲਾ ਟਰੈਕਟਰ ਬੈਠੀ ਜੀ ਤਾਂ ਖਾਲੀ ਸੁੱਤੀ ਬੈਠਾ। ਜੇ ਤਾਂ ਥੋੜ੍ਹਾ ਜਿਹਾ ਹੋਇਆ ਫਿਰ ਤਾਂ ਆਪਾਂ ਟਰਾਲੀ ਹੋਏ ਇਹਦੇ ਮਗਰ ਪਾ ਲੈਣੀ ਆ, ਕੱਢ ਦੇਣੀ ਆ ਇਹਦੇ ਮਗਰ ਪਾ ਲੈਂਦੇ ਹਾਂ ਟਰਾਲੀ ਆਪਾਂ ਇਹ ਮਾਰਨੀ ਆ ਕੱਢ ਕੇ ਟਰਾਲੀ। ਜੇ ਨਾ ਨਿਕਲੀ ਫਿਰ ਟੋਜਨ ਪਾ ਲਾਂਗੇ, ਥੋੜ੍ਹਾ ਮੋਟਾ ਹੀ ਗਿੱਲਾ ਲੱਗਦਾ। ਉਹ ਦਮਨ ਟਰਾਲੀ ਹੋਏ ਇਹਦੇ ਮਗਰ ਪਾਓ। ਗੋਜੇ ਆ ਜੈਕ ਕੱਢ ਦੋ ਇਹਦਾ।
ਦੇਖੀ ਇੱਧਰ ਉਦੋਂ ਅੱਗੇ ਘੁੰਮ ਟਾਇਰ ਹੀ ਘੁੰਮ ਲੈ ਨਾ ਹੋਰ ਟਰੈਕਟਰ ਬਾਈ ਇੱਥੇ ਟਰੈਕਟਰ ਦੇ ਜ਼ੋਰ ਦਾ ਇੰਨਾ ਕੁ ਜ਼ੋਰ ਮਾਰਿਆ ਟਰੈਕਟਰ ਨੇ ਕੋਈ ਅੰਤ ਨਹੀਂ ਹੈਗਾ ਜ਼ੋਰ ਦਾ ਜਾਣੀ ਖੱਤਾ ਇੰਨਾ ਜ਼ਿਆਦਾ ਗਿੱਲਾ ਹੋਣ ਕਰਕੇ ਇੱਥੇ ਟਰੈਕਟਰ ਦੀ ਵਾਹ ਨਹੀਂ ਚੱਲੀ ਇੱਕ ਟਰੈਕਟਰ ਨੇ ਖੜ੍ਹਾ ਹੋ ਹੋ ਕੇ ਹੁੱਕ ਨੂੰ ਖਿੱਚ ਪਾਤੀ ਸੀ ਹੁੱਕ ਤੇੜਤੀ ਸੀਗੀ ਥੋੜ੍ਹੀ ਜਿਹੀ ਟਰੈਕਟਰ ਝੜਕਾ ਬਹੁਤ ਮਾਰਦਾ ਸੀ ਦੂਜੇ ਹਾਈ ਗੇਅਰ 'ਚ ਉੱਤੇ ਹਲਦੀ ਸੀ ਉਹ 'ਚੋਂ ਪਾਣੀ ਟੁੱਟ ਕੇ ਆ ਗਿਆ ਸੀਗਾ ਥੱਲੇ ਤਾਂ ਇੱਥੇ ਇੰਨਾ ਗਿੱਲਾ ਆ ਪਹਿਲਾਂ 60 ਖੜ ਗਿਆ ਸੀਗਾ ਫਿਰ ਇਹਨੇ ਪੱਟਤੀ ਸੀ ਟਰਾਲੀ ਉਦੋਂ 10-15 ਫੁੱਟ ਗਾਹਾਂ ਲੈ ਗਿਆ ਸੀਗਾ ਇਕੱਲਾ ਹੀ ਪਰ ਫਿਰ ਟਾਇਰ ਜਾਮ ਹੋ ਗਏ ਟਰਾਲੀ ਦੇ ਨਹੀਂ ਇਹਨੇ ਘੜੀਸ ਕੇ ਲੈ ਜਾਣੇ ਸੀ ਜੇ ਟਾਇਰ ਘੁੰਮ ਜਾਂਦੇ ਪਰ ਜ਼ੋਰ ਬਹੁਤ ਮਾਰਿਆ ਟਰੈਕਟਰ ਨੇ ਅੰਪਤੀ ਨਹੀਂ ਕੋਈ ਨਹੀਂ ਜ਼ੋਰ ਦਾ ਅੰਪ ਸੀ ਖਿੱਚ ਲਿਆ ਆ ਚੱਕੇ ਜਾਮ ਹੀ ਆਉਂਦੇ ਨੇ ਹਾਂ ਚੱਕੇ ਕਿੱਥੇ ਘੁੰਮਦੇ ਆ ਟੂਆ ਪਤਾ ਉਧਰਲੀ ਸਾਈਡ ਬਾਹਲੀ ਹੋ ਗਈ ਲਿਆ ਕਹੀ ਮੈਂ ਕਹਿੰਦਾ ਕੇਰਾ ਝਟਕਾ ਜਿਹਾ ਮਰਾ ਕੇ ਦੇਖ ਲਓ ਪਿੱਛੇ ਤੱਕ ਲੈ ਜਾ ਇਹਨੂੰ ਪਿੱਛੇ ਜਾਂਦੀ ਨਹੀਂ ਹੁਣ ਜਾਂਦੀ ਜਾਊਗੀ ਖੜਗੀ ਪਿੱਛੇ ਟਾਇਰ ਖੜਦੀ ਹੈ ਨਾ ਜਾਂ ਤਾਂ ਫਿਰ ਪਿੱਛੋਂ ਪੱਟ ਲਾ ਐਂ ਕਰ ਐਂ ਪਿੱਛੋਂ ਲੈ ਕੇ ਜਾ ਕੇ ਸਿੱਧਾ ਮਾਰ ਦੋ ਦਿਨ ਪਾ ਲਾ ਕੇਰਾ ਪਿੱਛੇ ਨੂੰ ਆਹੋ ਐਂ ਕਰ ਲਾ ਦਮਨ ਉਹ ਦਮਨ ਕੇਰਾ ਪਿੱਛੇ ਨੂੰ ਦੋ ਦਿਨ ਪਾ ਲਾ ਐਂ ਪਿੱਛੇ ਨੂੰ ਉੱਥੋਂ ਤੱਕ ਖਿੱਚ ਲੈ ਇਹਨੂੰ ਫਿਰ ਐਂ ਨਿੱਗ ਜਾਣੀ ਆਰਾਮ ਨਾਲ
ਵਾਟੇ ਲੈਣਾ ਭਾਈ ਜਦੋਂ ਅਸੀਂ ਸੱਸ ਨੂੰ ਟਰਾਲੀ ਚੋਂ ਕੱਢਦੇ ਸੀ ਸੱਸ ਇਕੱਲਾ ਖਾਲੀ ਵੀ ਸਲਿੱਪ ਕੱਢੀ ਜਾਂਦਾ ਸੀ ਨਜ਼ਾਰੇ ਨਾਲ ਆਉਂਦੀ ਹੈ ਇੱਥੇ ਹੀ ਸੱਸ ਦੇ ਜਿਹੜੇ ਹਾਈਵੇ ਦਾ ਪਰ ਇੱਥੇ ਪਹਿਲੇ ਹਾਈਵੇ ਮੂਹਰੋਂ ਵੀ ਇੰਨੀ ਸੁੱਟ ਪਈ ਸੀ ਇੱਕ ਚੱਕਰ ਇੱਕ ਵੀ ਨਹੀਂ ਤੋੜਦਾ ਅਤੇ ਜਮ੍ਹਾਂ ਡਰੋਪੇਜ ਨਹੀਂ ਹੈਗੀ ਪਰ ਜ਼ੋਰ ਇੰਨਾ ਮਾਰਦਾ ਸੱਸ ਪਟਿੰਗਾ ਉਹ ਪਰਲਾ ਇੱਦਾਂ ਬ੍ਰੇਕ ਲੱਗਿਆ ਹੋਇਆ ਪਰਲਾ ਟੱਕਾ ਪੂਰੀ ਫੁੱਲ ਸਪੀਡ 'ਤੇ ਘੁੰਮਦਾ ਸੀਗਾ ਇੰਨਾ ਜ਼ੋਰ ਮਾਰਦਾ ਜਾਣੀ ਆਪਾਂ ਨੂੰ ਤਸੱਲੀ ਹੋ ਗਈ ਟਰਬੋ ਲਵਾ ਕੇ ਅੰਨਾ ਹੀ ਹੋਇਆ ਪਿਆ ਟਰੈਕਟਰ ਜ਼ੋਰ ਮਾਰ ਨਿਕਲਣੀ ਇਹਦਾ ਬੁਲਾਉਂਦਾ ਉਹ ਮਸ਼ੀਨ ਵਾਲਾ ਟਰਾਲੀ ਪਾਈ ਹੋਈ ਸੀ ਇਹਦੇ ਮਗਰ ਟਰਾਲੀ ਪਾਤੀ ਫੇਰ ਇਹਦੇ ਮਗਰ ਹੀ ਅਤੇ ਆਹ ਅਸੀਂ ਹੁਣ ਟਰੈਕਟਰ ਅਸੀਂ ਕੋਲ ਹੀ ਰੱਖ ਲਿਆ ਕਿਉਂਕਿ ਖੱਤੇ ਇਹ ਵੀ ਉਹਦੇ ਹਿਸਾਬ ਦੇ ਨਰਮ ਹੀ ਨੇ ਆਹ ਪੈਰ ਧੋਸਦਾ ਵਿੱਚ ਨੂੰ ਅਤੇ ਅਸੀਂ ਫਿਰ ਉਹ ਟਰੈਕਟਰ ਇੱਕ ਖੜ੍ਹਾ ਭਰਿਆ ਫਿਰ ਅਸੀਂ ਟਰੈਕਟਰ ਕੋਲ ਹੀ ਰੱਖ ਲਿਆ ਵੀ ਜੇ ਫਾਦਾ ਦੇਖਿਆ ਤਾਂ ਤੇਰੇ ਟੋਟਲ ਲਾ ਕੇ ਨਾਲ ਲਾ ਦਾਂਗੇ ਗੋਜੇ ਉਰੇ ਲਾ ਦੇ ਟਰੈਕਟਰ ਮੂਹਰੇ ਕਰੀ ਇੱਥੇ ਲਾ ਦੇ ਨਾਲ ਇਹਦੇ ਆਪਣਾ ਝੋਟਾ ਜਮਦੂਤ ਦਾ ਮਾਰੀ ਟਰਾਲੀ ਕੱਢ ਕੇ ਟਰੈਕਟਰ ਦਾ ਬਸ ਹੀ ਨਹੀਂ ਚੱਲਿਆ ਗਿੱਲੀ ਬਾਹਲੀ ਸੀਗੀ ਧਰਤੀ ਪਾਣੀ ਵੀ ਥੋੜ੍ਹਾ ਜਿਹਾ ਕੱਢਿਆ ਆਪਾਂ ਜੇ ਪਾਣੀ ਫੁੱਲ ਹੁੰਦਾ ਟਾਇਰਾਂ 'ਚ ਇਹਨੇ ਮਾਰੀ ਸੀ ਟਰਾਲੀ ਪੱਟ ਕੇ ਸਾਨੂੰ ਫਿਰ ਡਰ ਹੋ ਗਿਆ ਨਾ ਵੀ ਹੁੱਕ ਨਾ ਟੁੱਟ ਜਾਵੇ ਟਰਾਲੀ ਦੀ ਕਿਉਂਕਿ ਦੂਜੀ ਟਰਾਲੀ ਦੀ ਹੁੱਕ ਇਹਨੇ ਤੋੜਤੀ ਸੀਗੀ ਉਹਦੇ ਕਰਕੇ ਫਿਰ ਸੋਚਿਆ ਵੀ ਟੋਚ ਨਹੀਂ ਪਾ ਲਈਏ ਮੂਹਰੇ ਟਰੈਕਟਰ 'ਤੇ ਥੋੜ੍ਹਾ ਜਿਹਾ ਹੁੰਦਾ ਜਿਹਾ ਲੱਗ ਜਾਂਦਾ ਫਿਰ ਸੀਗਾ ਕਿਤੇ ਟੁੱਟੀ ਨਾ ਜਾਵੇ ਕਿਉਂਕਿ ਖੜ੍ਹਾ ਹੁੰਦਾ ਟਰੈਕਟਰ ਨਾਲ ਜ਼ੋਰ ਬਾਹਲਾ ਮਾਰਦਾ
ਨਾ ਸਾਡੀ ਕਦੇ ਆ ਕਿੱਥੇ ਆ ਜਿਹਦੇ ਮੂਹਰੇ ਇਹਨੂੰ ਪਾਤਾ ਫਿਰ ਜਾਂ ਤਾਂ ਬਚਾ ਲਿਓ ਟਰੈਕਟਰ ਨੀ ਜਾਂ ਫਿਰ ਪਿਛਲੇ ਸੀਜ਼ਨ ਦੇ ਵਿੱਚ ਅਸੀਂ ਆਹ ਟਰਾਲੀ ਦੀ ਹੁੱਕ ਤੋੜੀ ਸੀਗੀ ਉਹ ਬੜੀ ਆ ਤਾਂ ਹੀ ਕਰਕੇ ਹੱਜ ਡਰ ਗਏ ਅਸੀਂ ਕਿ ਕਦੇ ਹੜ ਗਏ ਇਹਦੀ ਵੀ ਨਾ ਹੁੱਕ ਜੀ ਟੁੱਟ ਜਾਵੇ ਕਈ ਵੀਰ ਭਾਈ ਐਂ ਵੀ ਕਹਿ ਦੇਣਗੇ ਭਾਈ ਹੁੱਕਾਂ ਮਾੜੀਆਂ ਨੇ ਤੁਹਾਡੀਆਂ ਚਲੋ ਕੋਈ ਗੱਲ ਇੱਥੋਂ ਮਾਰੀ ਗਿਆ ਟਰਾਲੀ ਕੱਢ ਕੇ ਹੁਕਾਰਾ ਇਹ ਪਤਾ ਕੀ ਆ ਤੁਹਾਨੂੰ ਮੈਂ ਰਾਤ ਇੱਥੇ ਪਾਣੀ ਵਿੱਚ ਰਿਹਾ ਇਹ ਆ ਹਲਦੀ ਦਾ ਪਾਣੀ ਨਿਕਲਿਆ ਇਹ ਸਿੰਜੀ ਸੀਗੀ ਇਹਦਾ ਪਾਣੀ ਆਇਆ ਉਹਦੇ ਇੱਥੇ ਤੱਕ ਤਾਂ ਸੱਠ ਆਇਆ ਖੜਾ ਸੀਗਾ ਉਰੇ ਇੱਥੇ ਖੜੀ ਸੀਗੀ ਟਰਾਲੀ ਉਦੋਂ ਇੱਥੋਂ ਘੜੀ ਸੀਗੀ ਟਰੈਕਟਰ ਟਰਾਲੀ
ਇੱਥੇ ਤੱਕ ਲੈ ਗਿਆ, ਉੱਥੇ ਤੱਕ ਗੇਅਰ ਜ਼ੋਰ ਆਪਾਂ ਪਹਿਲੇ ਅਤੇ ਦੂਜੇ ਹਾਈ 'ਚ ਮਰਾਇਆ ਸੀਗਾ। ਚੱਕਰ ਦਾ ਟਰੈਕਟਰ ਤੋੜਦਾ ਹੀ ਹੈਗਾ ਵੀ ਉੱਧਰ।